Religion Outlook. श्री गुरु ग्रंथ साहिब जी के 359वें अंग की बाणी के विच असी अज गुरु नानक साहिब द्वारा रचित चार शब्द पढ़ने हैं। चार शब्दों की व्याख्या करनी है। पहले दो शब्दों के विच शरीर ते जीव आत्मा नूं वख वख करके गुरु जी ने सानू सिख्यावां दित्तियां ने कि किंज शरीर का शिंगार है ते उदे ही बराबर दा किवें असी आत्मा का शिंगार करना है, साडी आत्मा दे गहने किहड़े ने। इस सवाल का जवाब सानू पहले दोवां शब्दों के विचों मिलेगा ते साडी आत्मा दे दुश्मन किहड़े ने ते ओह दुश्मन साडी आत्मा नूं किवें प्रभावित करदे ने, ये भी सानू पहले दोवां शब्दों के विचों सीखण नूं मिलेगा। तीसरे शब्द के विच गुरु जी लेखां दी गल करदे ने कि साडे लेख किवें लिखे जांदे ने, साडे वस विच की है ते की साडे वसों बाहर है, विद्वता साडे जीवन दे लई किन्नी कु जरूरी है ते अनपढ़ता साडे जीवन दे विच किड्डी कु वड्डी रुकावट है। इन्हां सवालां दे जवाब सानू तीसरे शब्द दे विचों मिलने ने। ते चौथे शब्द दे विच गल होनी है योग दी। योग साधना दे योगियां दे कई सारे शरीरक चिन्ह ने ते गुरु जी सानू दसदे ने कि उन्हां शरीरक चिन्हां दे तुलनात्मक किहड़े चिन्ह ने जो असीं अपनी आत्मा दे लई वरत सकते हैं, अपनी आत्मा नूं उन्हां चिन्हां दे नाल शिंगार सकते हैं। सो आओ हुण शुरुआत करिए श्री गुरु ग्रंथ साहिब जी दे 359वें अंग दी बाणी दी। आसा घर पंचवां महला पहला, एक ओंकार सतगुर प्रसाद, भीतर पंच गुप्त मन वासे, थिर ना रहै जैसे भवै उदासे। इस शब्द दे विच इन्हां पंक्तियां दे विच गुरु जी अपने दिल दा हाल बयान कर रहे हन, उस परमात्मा दे अग्गे अपनियां कमजोरियां दा वर्णन कर रहे ने। कहिंदे भीतर पंच गुप्त मन वासे, मेरे मन दे तुर अंदर पंज विकार लुके हुए ने, थिर ना रहै जैसे भवै उदासे, जिमें उदासे हुंदे ने जो लोग उदासियां ते निकल पैंदे ने, टिक के एक थां नहीं बैठदे, निरंतर चलदे रहिंदे ने एक थां तों दूजी थां। उवें ही इह पंजो विकार मेरे मन दे विच टिक के नहीं बैंदे। परमात्मा दी ही रची हुई लीला है, परमात्मा ने ही साडे सारयां दे अंदर ये विकार पाए। परमात्मा दे नाल सांझ जिकर असी जोड़ लैंदे हाँ तां वी ये विकार साडे अंदरों खत्म नहीं हो जाते, इन्हां दी होंद साडे अंदरों मुक नहीं जाती, हाँ इन्हां दा साडे जीवन ते असर खत्म हो जाता है। ये साडे जीवन ते असर नहीं पा पाउंदे, जिमें इस पंक्ति दे विच कहा गया है कि थिर ना रहै, कि ये ना ते आप टिकदे ने ना मेरे मन नूं टिकण देंदे ने। जद असी परमात्मा दे नाल सांझ बना लईए, नाम सिमरन दे विच जुड़ जाइए तां इह टिक जांदे ने, रहिंदे साडे अंदर ही ने पर टिक जांदे ने ते साडे मन नूं वी टिकण देंदे ने। मन मेरा दयाल सेती थिर ना रहै, लोभी कपटी पापी पाखंडी, माया अधिक लगै रहाओ। मेरा मन दयाल परमात्मा दी याद विच जुड़दा नहीं है, इस उत्ते माया ने बहुत जोर पाया होया है, ये लोभी कपटी पापी पखंडी बनिया पिया है। फूल माला गल पहरोगी हारो, मिलेगा प्रीतम तब करोगी शिंगारो। इस पंक्ति दे राही गुरु जी ये दसना चाह रहे ने कि शायद मेरे मन ते मेरे शरीर दे विच बड़ी विथ आ चुकी है, मन विकारां दे विच फसिया होया है, टिक नहीं रहा ते शरीर अपने ही शिंगारां दे विच लग्या होया है, जिमें कोई नार अपने शरीर नूं शिंगारण दे आहर दे विच लगी रहिंदी है। अपने पति दी उड़ीक दे विच ते आखदी है कि मैं अपने गल विच फुल्लां दी माला पावांगी, फुल्लां दा हार पावांगी, मेरा पति मिलेगा तां मैं शिंगार करांगी। पंच सखी हम एक पतारो, पेड़ लगी है जीअड़ा चालन हारो। पंच सखी साडे पंच ज्ञान इंद्रे, अखां कन नक जीव ते चमड़ी, ये पंजों ही ज्ञान इंद्रे साडे दिमाग दे तक
ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਲੈ ਕੇ ਜਾਂਦੇ ਨੇ। ਅੱਖਾਂ ਰੂਪ ਦਾ, ਸੁੰਦਰਤਾ ਦਾ ਗਿਆਨ ਸਾਡੇ ਅੰਦਰ ਪਹੁੰਚਾਉਂਦੀਆਂ ਨੇ। ਕੰਨ ਸੁਣਨ ਦਾ, ਸ਼ਬਦਾਂ ਦਾ ਸੰਚਾਰ ਸਾਡੇ ਮਨ ਦੇ ਵਿੱਚ ਪਹੁੰਚਾਉਂਦੇ ਨੇ। ਜੀਵ ਸਵਾਦ ਦਾ ਗਿਆਨ ਸਾਨੂੰ ਦੱਸਦੀ ਹੈ। ਨੱਕ ਵੱਖ-ਵੱਖ ਸੁਗੰਧੀਆਂ, ਖੁਸ਼ਬੂਆਂ ਦਾ ਗਿਆਨ ਸਾਡੇ ਦਿਮਾਗ ਤੱਕ ਲੈ ਕੇ ਜਾਂਦਾ ਹੈ, ਅਤੇ ਚਮੜੀ ਸਪਰਸ਼ ਦਾ ਗਿਆਨ। ਸੋ ਇਸੇ ਲਈ ਇਹਨਾਂ ਨੂੰ ਗਿਆਨ ਇੰਦਰੀ ਕਿਹਾ ਗਿਆ ਹੈ, ਕਿਉਂਕਿ ਇਹ ਕਿਸੇ ਨਾ ਕਿਸੇ ਪ੍ਰਕਾਰ ਦਾ ਗਿਆਨ, ਜਾਣਕਾਰੀ ਸਾਡੇ ਮਨ ਤੱਕ, ਸਾਡੇ ਦਿਮਾਗ ਤੱਕ ਪਹੁੰਚਾਉਂਦੇ ਨੇ। ਗੁਰੂ ਜੀ ਕਹਿੰਦੇ, ਪੰਜ ਸਖੀ ਹਮ ਏਕ ਪਤਾਰੋ। ਗਿਆਨ ਇੰਦਰੇ ਬੇਸ਼ੱਕ ਪੰਜ ਨੇ, ਪਰ ਇਹਨਾਂ ਪੰਜਾਂ ਦਾ ਮਾਲਕ ਇੱਕ ਹੈ, ਸਾਡੀ ਜੀਵ ਆਤਮਾ ਜੋ ਸਾਡੇ ਅੰਦਰ ਵਸਦੀ ਹੈ। ਜਦ ਕਿਸੇ ਜੀਵ ਦੀ ਮੌਤ ਹੋ ਜਾਏ, ਅਸੀਂ ਅਕਸਰ ਕਹਿੰਦੇ ਹਾਂ, ਇਹ ਗੱਲ ਨੂੰ ਮੰਨਦੇ ਹਾਂ ਕਿ ਜੀਵ ਆਤਮਾ ਉਹਦੇ ਵਿੱਚੋਂ ਨਿਕਲ ਜਾਂਦੀ ਹੈ, ਸਰੀਰ ਰਹਿ ਜਾਂਦਾ ਹੈ। ਹੁਣ ਉਹ ਜੋ ਗਿਆਨ ਇੰਦਰੇ ਨੇ, ਉਹ ਹਾਲੇ ਵੀ ਉੱਥੇ ਹੀ ਨੇ। ਅੱਖਾਂ ਵੀ ਹਨ, ਕੰਨ ਵੀ ਹਨ, ਨੱਕ ਵੀ ਹੈ, ਜੀਭ ਵੀ ਹੈ, ਚਮੜੀ ਵੀ ਹੈ, ਪਰ ਉਹ ਬੇਕਾਰ ਹੋ ਚੁੱਕੇ ਨੇ। ਜਿਸ ਨੂੰ ਉਹਨਾਂ ਨੇ ਜਾਣਕਾਰੀ ਭੇਜਣੀ ਹੈ, ਉਹ ਜੀਵ ਆਤਮਾ ਨਹੀਂ ਰਹੀ, ਉਹਨਾਂ ਦਾ ਉਹ ਮਾਲਕ ਨਹੀਂ ਰਿਹਾ। ਸੋ ਗਿਆਨ ਇੰਦਰੇ ਪੰਜ ਨੇ, ਪੰਜਾਂ ਦਾ ਮਾਲਕ ਇੱਕ ਹੈ, ਸਾਡੀ ਜੀਵ ਆਤਮਾ। ਪੇੜ ਲੱਗੀ ਹੈ ਜੀਅੜਾ ਚਾਲਣ ਹਾਰੋ। ਕਿਤੇ ਨਾ ਕਿਤੇ ਸਾਡੇ ਜਿਹੜੇ ਗਿਆਨ ਇੰਦਰੇ ਨੇ, ਇਹ ਆਪਣੇ ਮਾਲਕ ਨੂੰ ਭੁੱਲ ਕੇ, ਜੀਵ ਆਤਮਾ ਨੂੰ ਭੁੱਲ ਕੇ, ਜਿੰਨੇ ਕਿ ਚਲੇ ਜਾਣਾ ਹੈ, ਜਿੰਨੇ ਇਸ ਸਰੀਰ ਨੂੰ, ਇਹਨਾਂ ਗਿਆਨ ਇੰਦਰੀਆਂ ਨੂੰ ਛੱਡ ਕੇ ਚਲੇ ਜਾਣਾ ਹੈ, ਉਹਨੂੰ ਭੁੱਲ ਕੇ ਸਰੀਰ ਦੇ ਆਹਰ ਵਿੱਚ ਲੱਗੇ ਹੋਏ ਨੇ। ਸਾਡੇ ਗਿਆਨ ਇੰਦਰੇ ਸਰੀਰ ਦੇ ਭੋਗ ਵਿੱਚ ਲੱਗੇ ਹੋਏ, ਕਿਉਂਕਿ ਇਹ ਗਿਆਨ ਇੰਦਰੇ ਆਪ ਸਰੀਰ ਦਾ ਹੀ ਹਿੱਸਾ ਨੇ। ਸਾਡੀਆਂ ਅੱਖਾਂ ਸੋਹਣਾ ਸੁੰਦਰ ਰੂਪ ਵੇਖਣ ਨੂੰ ਹੀ ਤਾਂਘਦੀਆਂ ਰਹਿੰਦੀਆਂ ਨੇ। ਇਸੇ ਪ੍ਰਕਾਰ ਹੀ ਸਾਡੇ ਕੰਨ ਸੋਹਣਾ ਸੁਣਨ ਦੇ ਲਈ, ਸਾਡੀ ਜੀਭ ਵਧੀਆ ਵਧੀਆ ਸਵਾਦ ਚੱਖਣ ਦੇ ਲਈ, ਸਾਡਾ ਨੱਕ ਸੋਹਣੀਆਂ ਸੁਗੰਧੀਆਂ ਸੁੰਘਣ ਦੇ ਲਈ, ਸਾਡੀ ਚਮੜੀ ਚੰਗੇ ਸਪਰਸ਼ ਪ੍ਰਾਪਤ ਕਰਨ ਦੇ ਲਈ, ਇਹ ਤਾਂਘਦੇ ਰਹਿੰਦੇ ਨੇ, ਆਪਣੇ ਹੀ ਆਹਰ ਦੇ ਵਿੱਚ ਲੱਗੇ ਹੋਏ ਨੇ। ਜੀਵ ਆਤਮਾ ਜੋ ਇਹਨਾਂ ਦਾ ਮਾਲਕ ਹੈ, ਉਹਦੀ ਪਰਵਾਹ ਘੱਟ ਕਰਦੇ ਨੇ, ਅਤੇ ਇਹ ਗੱਲ ਵੀ ਭੁੱਲ ਜਾਂਦੇ ਨੇ ਕਿ ਜੀਵ ਆਤਮਾ ਨੇ ਛੱਡ ਕੇ ਜਾਣਾ ਹੈ। ਅਤੇ ਜਦ ਜੀਵ ਆਤਮਾ ਛੱਡ ਕੇ ਚਲੀ ਗਈ ਜਾਂ ਚਲਾ ਗਿਆ, ਪੰਚ ਸਖੀ ਮਿਲ ਰੁਦਨ ਕਰੇ ਹਾ, ਉਦੋਂ ਇਹ ਕੁਝ ਨਹੀਂ ਕਰ ਸਕਦੇ, ਕਹਿੰਦੇ ਸਿਰਫ ਰੋ ਹੀ ਸਕਦੇ ਨੇ। ਅੰਤ ਵੇਲੇ ਇਹ ਪੰਜੇ ਗਿਆਨ ਇੰਦਰੇ ਸਰੀਰ ਦਾ ਸਾਥ ਛੱਡ ਦਿੰਦੇ ਨੇ। ਸ਼ਾਹ ਪੁਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ। ਨਾਨਕ ਆਖਦਾ ਹੈ ਕਿ ਜੀਵ ਆਤਮਾ ਇਕੱਲਾ ਹੀ ਲੇਖਾ ਦੇਣ ਦੇ ਲਈ ਫੜਿਆ ਜਾਂਦਾ ਹੈ। ਇਹ ਗਿਆਨ ਇੰਦਰੇ ਤੇ ਇੱਥੇ ਹੀ ਰਹਿ ਜਾਂਦੇ ਨੇ, ਪ੍ਰਭੂ ਦੀ ਹਜ਼ੂਰੀ ਦੇ ਵਿੱਚ, ਧਰਮਰਾਜ ਦੀ ਹਜ਼ੂਰੀ ਦੇ ਵਿੱਚ ਲੇਖਾ ਜੀਵ ਆਤਮਾ ਨੂੰ ਦੇਣਾ ਪੈਂਦਾ ਹੈ। ਹੁਣ ਇੱਕ ਤਾਂ ਇਹ ਪੱਖ ਹੈ ਕਿ ਇੱਥੇ ਇਹਨਾਂ ਪੰਕਤੀਆਂ ਦੇ ਵਿੱਚ ਜੀਵ ਦੇ ਮਰਨ ਉਪਰੰਤ ਆਤਮਾ ਨੂੰ ਧਰਮਰਾਜ ਦੇ ਕੋਲ ਜੋ ਲੇਖਾ ਦੇਣਾ ਪੈਂਦਾ ਹੈ, ਉਸ ਵਰਤਾਰੇ ਦੀ ਗੱਲ ਹੋ ਰਹੀ ਹੈ। ਅਤੇ ਇਸ ਪੂਰੇ ਸ਼ਬਦ ਨੂੰ ਪੜ੍ਹਦੇ ਹੋਏ, ਇਹਨਾਂ ਪੰਕਤੀਆਂ ਨੂੰ ਪੜ੍ਹਦੇ ਹੋਏ, ਇੰਝ ਹੀ ਲੱਗਦਾ ਹੈ ਕਿ ਉਸ ਵਰਤਾਰੇ ਦੀ ਹੀ ਗੱਲ ਹੋ ਰਹੀ ਹੈ, ਪਰ ਇਹਦੇ ਤੋਂ ਅਸੀਂ ਇੱਕ ਅਜਿਹੇ ਵਰਤਾਰੇ ਦੀ ਕਾਢ ਵੀ ਕਰ ਸਕਦੇ ਹਾਂ, ਕਾਮਨਾ ਵੀ ਕਰ ਸਕਦੇ ਹਾਂ, ਜੋ ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਵਰਤ ਸਕਦੇ ਹਾਂ। ਇੱਕ ਅਜਿਹੀ ਸਿੱਖਿਆ ਇਸ ਵਰਤਾਰੇ ਦੇ ਵਿੱਚੋਂ ਅਸੀਂ ਲੈ ਸਕਦੇ ਹਾਂ। ਅੱਗੇ ਚੱਲ ਕੇ ਵੀਡੀਓ ਦੇ ਵਿੱਚ ਇਸ ਬਾਰੇ 'ਚ ਆਪਾਂ ਵਿਸਥਾਰਪੂਰਵਕ ਗੱਲ ਕਰਾਂਗੇ ਕਿ ਉਹ ਕਿਹੜੀ ਸਿੱਖਿਆ ਹੈ ਅਤੇ ਉਸ ਸਿੱਖਿਆ ਨੂੰ ਅਸੀਂ ਕਿੰਝ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਹੈ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਆਸਾ ਘਰ ਛੇਵਾਂ ਮਹਿਲਾ ਪਹਿਲਾ। ਮਨ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੂਤ ਧਾਰੀ। ਖਿਮਾ ਸ਼ਿੰਗਾਰ ਕਾਮਨ ਤਨ ਪਹਿਰੈ, ਰਾਵੈ ਲਾਲ ਪਿਆਰੀ। ਜੇਕਰ ਜੀਵ ਇਸਤਰੀ ਆਪਣੇ ਮਨ ਨੂੰ ਸੁੱਚੇ ਮੋਤੀ ਵਰਗਾ ਗਹਿਣਾ ਬਣਾ ਲਵੇ, ਸਵਾਸ ਸਵਾਸ ਪਰਮਾਤਮਾ ਦੇ ਸਿਮਰਨ ਨੂੰ ਧਾਗਾ ਬਣਾ ਲਵੇ, ਸਿਮਰਨ ਦੇ ਧਾਗੇ ਵਿੱਚ ਮੋਤੀ ਰੂਪ ਮਨ ਨੂੰ ਪਰੋ ਕੇ ਹਾਰ ਬਣਾਵੇ ਅਤੇ ਆਪਣੀ ਜੀਵ ਆਤਮਾ ਨੂੰ ਪਹਿਣਾਵੇ, ਖਿਮਾ ਨੂੰ ਆਪਣਾ ਸ਼ਿੰਗਾਰ ਬਣਾ ਕੇ ਸਰੀਰ ਦੇ ਉੱਪਰ ਪਹਿਣ ਲਏ। ਖਿਮਾ ਦੇ ਜਾਚਕ ਹੋਏ ਰਹਿਣਾ, ਗਲਤੀ ਨਾ ਵੀ ਹੋਈ ਹੋਵੇ ਤਾਂ ਵੀ ਖਿਮਾ ਦੇ ਜਾਚਕ ਹੋ ਜਾਣਾ, ਤਾਂ ਕਿ ਗੱਲ ਨਾ ਵਧੇ, ਕਲੇਸ਼ ਨਾ ਵਧੇ। ਕਲੇਸ਼ ਵਧੇਗਾ, ਸਰੀਰਕ ਤੌਰ 'ਤੇ ਵੀ ਕਸ਼ਟ
ਸਾਨੂੰ ਹੋਣਗੇ, ਮਾਨਸਿਕ ਤੌਰ ਤੇ ਵੀ ਅਸੀਂ ਕਸ਼ਟ ਦੇ ਭਾਗੀ ਹੋਵਾਂਗੇ। ਸੋ ਖਿਮਾ ਦੇ ਜਾਚਕ ਹੋ ਜਾਣਾ, ਖਿਮਾ ਦੇ ਜਾਚਕ ਹੋਣ ਨੂੰ ਆਪਣੇ ਸਰੀਰ ਦਾ ਸ਼ਿੰਗਾਰ ਬਣਾ ਲੈਣਾ। ਜੇ ਕੋਈ ਜੀਵ ਇਸਤਰੀ ਅਜਿਹਾ ਕਰਦੀ ਹੈ, ਰਾਵੈ ਲਾਲ ਪਿਆਰੀ, ਤਾਂ ਪਤੀ ਪ੍ਰਭੂ ਦੀ ਪਿਆਰੀ ਹੋ ਕੇ ਉਹਨੂੰ ਮਿਲ ਪੈਂਦੀ ਹੈ। ਲਾਲ ਬਹੁ ਗੁਣ ਕਾਮਣ ਮੋਹੀ, ਤੇਰੇ ਗੁਣ ਹੋ ਹੈ ਨਾ ਅਬਰੀ ਰਹਾਉ। ਹੇ ਬਹੁ ਗੁਣੀ ਲਾਲ ਪ੍ਰਭੂ, ਜਿਹੜੀ ਜੀਵ ਇਸਤਰੀ ਤੇਰੇ ਗੁਣਾਂ ਵਿੱਚ ਸੁਰਤ ਜੋੜਦੀ ਹੈ, ਉਸਨੂੰ ਤੇਰੇ ਵਾਲੇ ਗੁਣ ਕਿਸੇ ਹੋਰ ਵਿੱਚ ਨਹੀਂ ਦਿਸਦੇ, ਇਸ ਲਈ ਉਹ ਤੈਨੂੰ ਛੱਡ ਕੇ ਕਿਸੇ ਹੋਰ ਦੇ ਨਾਲ ਪ੍ਰੀਤ ਨਹੀਂ ਜੋੜਦੀ। ਹਰ ਹਰ ਹਾਰ ਕੰਠ ਲੈ ਪਹਿਰਾ, ਦਾਮੋਦਰ ਦੰਤ ਲਈ। ਜੇ ਜੀਵ ਇਸਤਰੀ ਪਰਮਾਤਮਾ ਦੀ ਹਰ ਵੇਲੇ ਯਾਦ ਨੂੰ ਹਾਰ ਬਣਾ ਕੇ ਆਪਣੇ ਗਲ ਵਿੱਚ ਪਾ ਲਏ, ਪ੍ਰਭੂ ਸਿਮਰਨ ਨੂੰ ਦੰਦਾਂ ਦਾ ਦੰਦਾਸਾ ਬਣਾ ਲਵੇ। ਕਰ ਕਰ ਕਰਤਾ ਕੰਗਨ ਪਹਿਰੈ, ਇਨ ਵਿਧ ਚਿੱਤ ਧਰੇ। ਕਰਤਾਰ ਦੀ ਸੇਵਾ ਭਗਤੀ ਨੂੰ ਕੰਗਣ ਬਣਾ ਕੇ ਆਪਣੇ ਹੱਥਾਂ ਦੇ ਵਿੱਚ ਪਾ ਲਏ, ਤਾਂ ਇਸ ਤਰ੍ਹਾਂ ਉਹਦਾ ਚਿੱਤ ਪ੍ਰਭੂ ਚਰਨਾਂ ਦੇ ਵਿੱਚ ਟਿਕਿਆ ਰਹਿੰਦਾ ਹੈ। ਮਧਸੂਦਨ ਕਰ ਮੁੰਦਰੀ ਪਹਿਰੈ, ਪਰਮੇਸ਼ਰ ਪੱਟ ਲਈ। ਜੇ ਜੀਵ ਇਸਤਰੀ ਹਰੀ ਭਜਨ ਦੀ ਮੁੰਦਰੀ ਬਣਾ ਕੇ ਹੱਥ ਦੀ ਉਂਗਲੀ ਦੇ ਵਿੱਚ ਪਾ ਲਈ, ਪ੍ਰਭੂ ਨਾਮ ਦੀ ਓਟ ਨੂੰ ਆਪਣੀ ਪੱਤ ਦਾ ਰਾਖਾ ਰੇਸ਼ਮੀ ਕੱਪੜਾ ਬਣਾਏ, ਧੀਰਜ ਧੜੀ ਬੰਧਾਵੈ ਕਾਮਣ, ਸ੍ਰੀ ਰੰਗ ਸੁਰਮਾ ਦੇ ਸਿਮਰਨ ਦੀ ਬਰਕਤ ਦੇ ਨਾਲ ਪ੍ਰਾਪਤ ਕੀਤੀ ਹੋਈ ਗੰਭੀਰਤਾ ਧੀਰਜ ਉਹਨੂੰ ਪੱਟੀਆਂ ਸਜਾਣ ਹਿੱਤ ਵਰਤੇ, ਅਤੇ ਲਕਸ਼ਮੀ ਪਤੀ ਪ੍ਰਭੂ ਦੇ ਨਾਮ ਦਾ ਸੁਰਮਾ ਆਪਣੀਆਂ ਅੱਖਾਂ ਦੇ ਵਿੱਚ ਪਾਏ। ਮਨ ਮੰਦਰ ਜੇ ਦੀਪਕ ਜਾਲੇ, ਕਾਇਆ ਸੇਜ ਕਰੇ। ਆਪਣੇ ਮਨ ਦੇ ਵਿੱਚ ਗਿਆਨ ਦਾ ਦੀਪਕ ਬਾਲੇ, ਆਪਣੇ ਹਿਰਦੇ ਨੂੰ ਸੇਜ ਬਣਾਏ। ਗਿਆਨ ਰਾਓ ਜਬ ਸੇਜੈ ਆਵੈ, ਤਾਂ ਨਾਨਕ ਭੋਗ ਕਰੇਈ। ਜਦੋਂ ਗਿਆਨ ਦਾ ਦਾਤਾ ਪ੍ਰਭੂ ਉਸਦੀ ਹਿਰਦੇ ਸੇਜ ਦੇ ਉੱਤੇ ਪ੍ਰਗਟ ਹੁੰਦਾ ਹੈ, ਤਾਂ ਹੇ ਨਾਨਕ, ਉਸ ਜੀਵ ਇਸਤਰੀ ਨੂੰ ਪਤੀ ਪ੍ਰਭੂ ਆਪਣੇ ਨਾਲ ਮਿਲਾ ਲੈਂਦਾ ਹੈ। ਸੋ ਆਪਣੀ ਜੋ ਜ਼ਿੰਦਗੀ ਹੈ ਉਹਦੇ ਵਿੱਚ ਇੱਕ ਇਸਤਰੀ ਆਪਣੇ ਪਤੀ ਨੂੰ ਪ੍ਰਸੰਨ ਕਰਨ ਦੇ ਲਈ ਆਪਣੇ ਸਰੀਰ ਦੇ ਉੱਪਰ ਸ਼ਿੰਗਾਰ ਕਰਦੀ ਹੈ, ਆਪਣੇ ਸਰੀਰ ਨੂੰ ਸ਼ਿੰਗਾਰ ਕਰਦੀ ਹੈ। ਉਹਨੂੰ ਹੁੰਦਾ ਹੈ ਕਿ ਜੇ ਮੇਰਾ ਸਰੀਰ ਸੋਹਣਾ ਲੱਗੇਗਾ ਤਾਂ ਮੈਂ ਆਪਣੇ ਪਤੀ ਨੂੰ ਚੰਗੀ ਲੱਗਾਂਗੀ। ਇਸ ਸ਼ਬਦ ਦੇ ਵਿੱਚ ਗੁਰੂ ਜੀ ਨੇ ਸਾਨੂੰ ਜੀਵ ਇਸਤਰੀ ਦੀ ਉਦਾਹਰਣ ਲੈ ਕੇ ਸਾਨੂੰ ਇਹ ਸਮਝਾਉਣਾ ਕੀਤਾ ਹੈ, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਵੇਂ ਜੀਵ ਇਸਤਰੀ ਆਪਣੇ ਪਤੀ ਨੂੰ ਚੰਗੀ ਲੱਗਣ ਵਾਸਤੇ ਆਪਣੇ ਸਰੀਰ ਦਾ ਸ਼ਿੰਗਾਰ ਕਰਦੀ ਹੈ, ਉਵੇਂ ਹੀ ਸਾਨੂੰ ਜੀਵਾਂ ਨੂੰ ਪਰਮਾਤਮਾ ਨੂੰ ਆਪਣਾ ਪਤੀ ਮੰਨਣਾ ਹੈ, ਪਰਮਾਤਮਾ ਪਤੀ ਨੂੰ ਖੁਸ਼ ਕਰਨ ਦੇ ਲਈ, ਤਾਂ ਕਿ ਅਸੀਂ ਉਸ ਪ੍ਰਭੂ ਪਤੀ ਨੂੰ ਚੰਗੇ ਲੱਗ ਸਕੀਏ, ਅਸੀਂ ਆਪਣੀ ਆਤਮਾ ਦਾ ਸ਼ਿੰਗਾਰ ਕਰਨਾ ਹੈ। ਸਰੀਰ ਦੇ ਸ਼ਿੰਗਾਰ ਦੇ ਲਈ ਮੋਤੀਆਂ ਦੀ ਮਾਲਾ, ਦੰਦਾਂ ਦਾ ਦੰਦਾਸਾ, ਅੱਖਾਂ ਦੇ ਵਿੱਚ ਸੁਰਮਾ ਆਦਿਕ ਚੀਜ਼ਾਂ ਪਹਿਣੀਆਂ ਜਾਂਦੀਆਂ ਨੇ। ਆਤਮਾ ਦੇ ਸ਼ਿੰਗਾਰ ਦੇ ਲਈ ਪਵਿੱਤਰ ਆਚਰਣ, ਸਵਾਸ ਸਵਾਸ ਪ੍ਰਭੂ ਨਾਮ ਦਾ ਸਿਮਰਨ, ਖਿਮਾ ਦੇ ਜਾਚਕ, ਧੀਰਜ, ਗਿਆਨ ਆਦਿਕ, ਇਹ ਸਭ ਗਹਿਣੇ ਨੇ, ਇਹ ਸਾਡੀ ਆਤਮਾ ਦੇ ਗਹਿਣੇ ਨੇ, ਸਾਡੇ ਮਨ ਦੇ ਗਹਿਣੇ ਨੇ। ਅਸੀਂ ਇਹ ਗਹਿਣੇ ਪਹਿਨਣੇ ਨੇ ਤਾਂ ਕਿ ਅਸੀਂ ਆਪਣੇ ਪ੍ਰਭੂ ਪਤੀ ਨੂੰ ਚੰਗੇ ਲੱਗ ਸਕੀਏ। ਆਸਾ ਮਹਿਲਾ ਪਹਿਲਾ, ਕੀਤਾ ਹੋਵੇ ਕਰੇ ਕਰਾਇਆ, ਤਿਸ ਕਿਆ ਕਹੀਐ ਭਾਈ, ਜੋ ਕਿਛ ਕਰਨਾ ਸੋ ਕਰ ਰਹਿਆ, ਕੀਤੇ ਕਿਆ ਚਤੁਰਾਈ। ਕੀਤਾ ਹੋਵੇ ਭਾਵ ਜੋ ਪਰਮਾਤਮਾ ਦਾ ਪੈਦਾ ਕੀਤਾ ਹੋਇਆ ਹੈ, ਜਾਣੀ ਕਿ ਜੀਵ। ਕੀਤਾ ਹੋਵੇ ਕਰੇ ਕਰਾਇਆ, ਜੋ ਜੀਵ ਹੈ ਉਹ ਉਹੀ ਕੁਝ ਕਰਦਾ ਹੈ ਜੋ ਪਰਮਾਤਮਾ ਉਸ ਤੋਂ ਕਰਵਾਉਂਦਾ ਹੈ। ਤਿਸ ਕਿਆ ਕਹੀਐ ਭਾਈ। ਸੋ ਮਨੁੱਖੀ ਸ਼ਬਦਾਂ ਦੇ ਵਿੱਚ ਜੇਕਰ ਕੋਈ ਜੀਵ, ਕੋਈ ਇਨਸਾਨ ਬੁਰਾ ਕੰਮ ਕਰਦਾ ਹੈ ਤਾਂ ਅਸੀਂ ਉਹਨੂੰ ਕੀ ਲਾਂਭਾ ਦੇਈਏ। ਤਿਸ ਕਿਆ ਕਹੀਐ ਭਾਈ, ਕਿਉਂਕਿ ਉਹਦੇ ਵੱਸ ਦੀ ਗੱਲ ਹੀ ਨਹੀਂ ਹੈ। ਪਰਮਾਤਮਾ ਉਹਦੇ ਤੋਂ ਉਹ ਕਾਰਜ ਜਿਸ ਨੂੰ ਗਲਤ ਮੰਨਿਆ ਜਾਂਦਾ ਹੈ ਉਹ ਕਰਵਾ ਰਿਹਾ ਹੈ, ਤਾਂ ਹੀ ਉਹ ਜੀਵ ਉਹ ਕਾਰਜ ਕਰ ਰਿਹਾ ਹੈ। ਇਸੇ ਪ੍ਰਕਾਰ ਹੀ ਸਹੀ ਵਾਲੇ ਦਾ ਵੀ ਹੈ। ਜੇ ਕੋਈ ਚੰਗਾ ਕੰਮ ਕਰ ਰਿਹਾ ਹੈ ਤਾਂ ਉਹਦੀ ਵਾਹਵਾਹੀ, ਉਹਦੀ ਸ਼ਾਬਾਸ਼ੇ ਵੀ ਪਰਮਾਤਮਾ ਨੂੰ ਜਾਂਦੀ ਹੈ, ਕਿਉਂਕਿ ਪਰਮਾਤਮਾ ਉਸ ਜੀਵ ਦੇ ਪਾਸੋਂ ਚੰਗਾ ਕਾਰਜ ਕਰਵਾ ਰਿਹਾ ਹੈ। ਕੀਤਾ ਹੋਵੇ
करे कराया तिस क्या कहिया। भाई जो कुछ करना सो कर रहा, जो कुछ भी हो रहा है वो परमात्मा कर रहा है, ता ही हो रहा है। किते क्या चतुराई, जीव दी अपनी कोई सियानप कम नहीं आ सकती। तेरा हुक्म भला तुद भाव है, तुद भाव है तो भाव जो जीव तैनू पाउंदा है, जो जीव तैनू चंगा लगता है, तेरा हुक्म भला उन्नू तेरी रजा मिठी लगन लग जाती है, तेरा हुक्म भला लगन लग जाता है। नानक ताको मिलै वडाई, साचे नाम समावै रहाओ। हे नानक, प्रभु दे दर ते उस जीव नू आदर मिलता है जो प्रभु की रजा दे विच रह के उस सदा थिर मालक दे नाम विच लीन रहता है। किरत पया परवाना लिखिया, बाहड़ हुक्म ना हुई। किरत पया तो भाव साढ़े किते हुए कम्मा करके, साढ़े ग्रहण किते हुए संस्कारां करके जो साडा लेख लिखिया गया, परवाना लिखिया जानी लेख लिखिया गया, साढ़े जन्म जन्मांतरां दे किते कम्मां दे संस्कारां दा जो इकट्ठ साढ़े मन दे विच उकरिया पिया है। हुण तक असी किन्ना जीवन बतीत कर लिया है, किन्नियां चीज़ां सिख लईयां ने, साडी मनोदशा साडी मानसिकता तैयार हो चुकी है। ये साढ़े लेख ने जो तैयार हो चुके हैं, तो जो असी अज कर रहे हैं इन्हां दे नाल भी साढ़े लेख तैयार हो रहे हैं। जो असी पहला कीता पहला सिखिया, अज साडा जीवन उस आधार ते ही है, अज असी उही कर सकते हैं जो पहला तो साढ़े मन दे विच उकरिया पिया है, जो लेख असी पहला तो लिख लए, तो जो असी अज करते पए हैं, अज सीखते पए हैं, इहदे नाल साढ़े अज दे लेख लिखे जा रहे हैं जो भविख दे विच साढ़े काम आउणगे, भविख नूं निर्धारित करनगे कि असी करना की है। सो किरत पया परवाना लिखिया, बाहड़ हुक्म ना हुई। हुण जो असी पहला दा सिखिया है, अज जेकर उहदे उल्ट असी कुछ करना चाहिए तो यह संभव नहीं, क्योंकि सिखिया जो असी है अज कार्ज असी उही कर सकते हैं। जो असी सिखिया होया है, जो साढ़े मन दे विच उकरिया पिया है, अज दा असी जीवन उहदे अनुसार ही बतीत कर सकते हैं, उहदे तो उल्ट कर ही नहीं सकते। यही परमात्मा की लीला है। तो साढ़े हाथ च की है कि अज असी की सीखना, अज अपने लेखा नूं असी किंज दा लिखवाउणा है। लेख लिखने परमात्मा ने, पर निर्भर करता है कि असी अज की करते पए हैं, उहदे अनुसार साढ़े भविख दे लेख लिखे जाने ने, ते फिर असी भविख दे विच भी उन्हां तो उल्ट कुछ नहीं कर पावांगे। जैसा लिखिया तैसा पढ़िया, मेट ना सकै कोई। जिहो जिहा जीवन लेख लिखिया गया उहो जिहा ही पढ़िया जाना है, जानी उहो जिहा ही उगड़ना है, उंज ही असी अपना जीवन बतीत करांगे, ते उस लिखे हुए नूं कोई मिटा नहीं सकता। जो असी सिख लिया उहनूं कोई मिटा नहीं सकता, ते जो असी नहीं सिखिया उन्हों साढ़े लेखां दे विच कोई लिख नहीं सकता। जे को दरगाह बहुता बोलै नाउ पवै बाजारी। परमात्मा की दरगाह ते जे कोई बहुता बोले, भाव कि जे कोई जीव इस गल का गिला शिकवा ही करता रहे कि मेरी जिंदगी मेरा जीवन इंज का क्यों है, इहदे विच औकड़ा ही औकड़ा क्यों ने, कहिंदे बहुता बोलण दे नाल उहदे लेख बदल नहीं जाने, बल्कि उहदा नाम बड़बोला पै जाएगा। नाओ पवै बजारी, शतरंज बाजी पक्का नाही कच्ची आवै सारी। जिमें शतरंज की बाजी हुंदी है, हर एक पीस दे लई, जानी घोड़े लई, उठ दे लई, हाथी दे लई, उहदी जीवन शैली निर्धारित है कि उन्हें किंज चलना है। हुण जे उह अगे वल नूं चलेगा तां ही घर दे विच पहुँच सकेगा, जे उत्थे ही खड़ा शिकवे ही करी जावे जां पिछे वल नूं जाई जावे ते अगे नहीं पहुँच सकेगा, बाजी कच्ची ही रह जाएगी। सो साडे जीवां दे लई भी जो साडे लेख लिखे गए, जो साडी जीवन शैली बन गई, उह परमात्मा दी रज़ा है। जेकर असी उस रज़ा दे विच चलदे रहिए, गिले शिकवे ना करिए, तां असी परमात्मा दी हजूरी दे विच जरूर पहुँच जावांगे, अपने जीवन दी बाजी नूं पक्का कर लवांगे, नहीं तां थाएं खड़े रहांगे जां पिछे वल नूं हो तुरांगे। ना को पढ़िया पंडित बीना, ना को मूर्ख बंदा।
ਇਸ ਸੰਦਰਭ ਤੋਂ ਜੇਕਰ ਅਸੀਂ ਦੇਖੀਏ ਤਾਂ ਇਹ ਜੋ ਜੀਵਨ ਦਾ ਰਸਤਾ ਹੈ ਇਹਦੇ ਵਿੱਚ ਨਾ ਹੀ ਤੇ ਕੋਈ ਬਹੁਤ ਪੰਡਿਤ ਵਿਦਵਾਨ ਸਿਆਣਾ ਕਿਹਾ ਜਾ ਸਕਦਾ ਹੈ ਤੇ ਨਾ ਹੀ ਕਿਸੇ ਅਨਪੜ੍ਹ ਨੂੰ ਮੂਰਖ ਭੈੜਾ ਮੰਨਿਆ ਜਾ ਸਕਦਾ ਹੈ। ਬੰਦੀ ਅੰਦਰ ਸਿਫਤ ਕਰਾਏ ਤਾਂ ਕੋ ਕਹੀਏ ਬੰਦਾ, ਉਹ ਜੀਵ ਬੰਦਾ ਅਖਵਾ ਸਕਦਾ ਹੈ ਜਿਸ ਦੇ ਅੰਦਰ ਵਸ ਕੇ ਪਰਮਾਤਮਾ ਆਪਣੀ ਬੰਦਗੀ ਕਰਵਾਏ। ਜੀਵਨ ਰਸਤੇ ਦੇ ਲਈ ਸਫਲਤਾ ਦਾ ਵਸੀਲਾ ਸਿਰਫ ਵਿਦਵਤਾ ਹੀ ਨਹੀਂ ਤੇ ਅਸਫਲਤਾ ਦਾ ਕਾਰਨ ਸਿਰਫ ਅਨਪੜ੍ਹਤਾ ਹੀ ਨਹੀਂ। ਜੋ ਅਨਪੜ੍ਹ ਨੇ, ਗਿਆਨਹੀਨ ਨੇ, ਉਹ ਵੀ ਪ੍ਰਭੂ ਦੀ ਰਜ਼ਾ ਅਨੁਸਾਰ ਹੀ ਨੇ। ਜੋ ਵਿਦਵਾਨ ਬਣੇ ਬੈਠੇ ਨੇ, ਵਿਦਵਾਨ ਬਣ ਗਏ ਨੇ, ਉਹ ਵੀ ਪ੍ਰਭੂ ਦੀ ਰਜ਼ਾ ਦੇ ਅਧੀਨ ਹੀ ਨੇ। ਪਰਮਾਤਮਾ ਦੀ ਰਜ਼ਾ ਤੋਂ ਬਾਹਰ ਕੁਝ ਨਹੀਂ। ਆਸਾ ਮਹਿਲਾ ਪਹਿਲਾ। ਗੁਰ ਕਾ ਸ਼ਬਦ ਮਨਾ ਮਹਿ ਮੁੰਦਰਾ, ਖਿੰਥਾ ਖਿਮਾ ਹੰਡਾਵੋ, ਜੋ ਕਿਛ ਕਰੈ ਭਲਾ ਕਰ ਮਾਨੋ, ਸਹਿਜ ਜੋਗ ਨਿਧ ਪਾਵੋ। ਇਸ ਵਾਲੇ ਸ਼ਬਦ ਦੇ ਵਿੱਚ ਜੋਗ ਤੇ ਜੋਗੀਆਂ ਦੀ ਗੱਲ ਹੋਣੀ ਹੈ, ਉਹਨਾਂ ਦੇ ਪਹਿਰਾਵੇ ਦੀ, ਉਹਨਾਂ ਦੇ ਭੇਖ ਦੀ ਗੱਲ ਹੋਣੀ ਹੈ ਤੇ ਉਹਦੇ ਤੁਲਨਾਤਮਕ ਜੀਵਨ ਸ਼ੈਲੀ ਗੁਰੂ ਸਾਹਿਬ ਸਾਨੂੰ ਦੱਸਦੇ ਨੇ। ਪਹਿਲੀਆਂ ਪੰਕਤੀਆਂ ਕਹਿੰਦੇ, ਗੁਰ ਕਾ ਸ਼ਬਦ ਮਨੈ ਮਹਿ ਮੁੰਦਰਾ, ਖਿੰਥਾ ਖਿਮਾ ਹੰਡਾਵੋ। ਅਸੀਂ ਜਾਣਦੇ ਹਾਂ ਕਿ ਜੋਗੀ ਲੋਕ ਕੰਨਾਂ ਦੇ ਵਿੱਚ ਮੁੰਦਰਾਂ ਪਹਿਨਦੇ ਨੇ ਤੇ ਇੱਕ ਗੋਦੜੀ ਰੱਖਦੇ ਨੇ। ਗੋਦੜੀ ਪਾਟੀ ਪੁਰਾਣੀ ਜਾਂ ਘਸੀ ਪਿੱਟੀ ਰਜਾਈ ਨੂੰ ਕਿਹਾ ਜਾਂਦਾ ਹੈ ਤੇ ਇਹਦੇ ਤੁਲਨਾਤਮਕ ਦੇਖੋ, ਮੁੰਦਰਾਂ ਵੀ ਤੇ ਗੋਦੜੀ ਵੀ ਸਰੀਰਕ ਚਿੰਨ੍ਹ ਨੇ, ਸਰੀਰਕ ਭੇਸ ਦੇ ਚਿੰਨ੍ਹ ਨੇ। ਇਹਦੇ ਤੁਲਨਾਤਮਕ ਸਾਡੀ ਆਤਮਾ ਦੇ ਲਈ ਲੋੜੀਂਦੇ ਚਿੰਨ੍ਹ ਗੁਰੂ ਜੀ ਸਾਨੂੰ ਦੱਸਦੇ ਨੇ। ਗੁਰ ਕਾ ਸ਼ਬਦ ਮਨੈ ਮਹਿ ਮੁੰਦਰਾ, ਕਹਿੰਦੇ ਗੁਰੂ ਦਾ ਸ਼ਬਦ ਆਪਣੇ ਮਨ ਦੇ ਵਿੱਚ ਵਸਾ ਲੈਣਾ ਮੁੰਦਰਾਂ ਹਨ। ਖਿੰਥਾ ਖਿਮਾ ਹੰਡਾਵੋ, ਖਿਮਾ ਦੇ ਜਾਚਕ ਹੋਏ ਰਹਿਣਾ, ਜਿਵੇਂ ਆਪਾਂ ਪਿਛਲੇ ਸ਼ਬਦ ਦੇ ਵਿੱਚ ਵੀ ਗੱਲ ਕੀਤੀ, ਖਿਮਾ ਦੇ ਜਾਚਕ ਹੋਏ ਰਹਿਣ ਵਾਲਾ ਜੀਵਨ ਬਿਤਾਉਣਾ, ਉਸੇ ਨੂੰ ਹੀ ਗੋਦੜੀ ਮੰਨ ਲਓ। ਜੋ ਕਿਛ ਕਰੈ ਭਲਾ ਕਰ ਮੰਨ, ਪਰਮਾਤਮਾ ਜੋ ਵੀ ਕਰਦਾ ਹੈ ਉਹਨੂੰ ਭਲਾ ਕਰਕੇ ਹੀ ਮੰਨ ਲਓ, ਚੰਗਾ ਹੀ ਮੰਨ ਲਓ। ਸਹਿਜ ਜੋਗ ਨਿਧ ਪਾਵੋ, ਜੇ ਅਸੀਂ ਪਰਮਾਤਮਾ ਵੱਲੋਂ ਕੀਤੀ ਹੋਈ ਹਰ ਇੱਕ ਕਾਰ, ਜੋ ਵੀ ਪਰਮਾਤਮਾ ਕਰਦਾ, ਜੋ ਵੀ ਸਾਡੇ ਜੀਵਨ ਦੇ ਵਿੱਚ ਵਾਪਰਦਾ, ਉਹਨੂੰ ਭਲਾ ਕਰਕੇ ਮੰਨ ਲਈਏ ਤਾਂ ਸਾਡਾ ਮਨ ਡੋਲਣੋਂ ਬਚ ਜਾਂਦਾ ਅਤੇ ਅਸੀਂ ਸਹਿਜੇ ਹੀ ਯੋਗ ਸਾਧਨਾ ਦਾ ਖਜ਼ਾਨਾ ਇਕੱਠਾ ਕਰ ਲੈਂਦੇ ਹਾਂ। ਬਾਬਾ ਜੁਗਤਾ ਜੀਓ ਜੁਗੋ ਜੁਗ, ਜੋਗੀ ਪਰਮ ਤੰਤ ਮਹਿ ਜੋਗੰ, ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ ਰਹਾ। ਜੁਗਤਾ ਤੋਂ ਭਾਵ ਜੁੜਿਆ ਹੋਇਆ ਅਤੇ ਜੁਗੋ ਜੁਗ ਯਾਨੀ ਹਰੇਕ ਯੁੱਗ ਦੇ ਵਿੱਚ ਸਦਾ ਦੇ ਲਈ। ਪਰਮ ਤੰਤ ਸ਼ਬਦ ਇੱਥੇ ਪਰਮਾਤਮਾ ਦੇ ਲਈ ਵਰਤਿਆ ਗਿਆ ਹੈ। ਜੋਗੰ ਤੋਂ ਭਾਵ ਹੈ ਮਿਲਾਪ। ਹੇ ਭਾਈ, ਜਿਸ ਮਨੁੱਖ ਦਾ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੋੜ ਹੋ ਗਿਆ, ਮਿਲਾਪ ਹੋ ਗਿਆ, ਉਸੇ ਨੂੰ ਹੀ ਜੁੜਿਆ ਹੋਇਆ ਮੰਨੋ, ਉਸੇ ਨੂੰ ਹੀ ਅਸਲ ਜੋਗੀ ਮੰਨੋ। ਅਜਿਹੇ ਜੋਗੀ ਦੀ ਸਮਾਧੀ ਸਦਾ ਲੱਗੀ ਰਹਿੰਦੀ ਹੈ। ਦੇਖੋ, ਸਰੀਰਕ ਭੇਖ ਕੋਈ ਵੀ ਧਾਰਨ ਕਰ ਸਕਦਾ, ਉਹਦੇ ਲਈ ਤੁਹਾਨੂੰ ਸਿਰਫ ਸਰੀਰਕ ਚਿੰਨ੍ਹ ਚਾਹੀਦੇ ਨੇ ਅਤੇ ਤੁਸੀਂ ਉਹ ਕਿਸੇ ਨੂੰ ਵੀ ਪਹਿਨਾ ਸਕਦੇ ਹੋ। ਪਰ ਜੋ ਆਤਮਕ ਭੇਖ ਹੈ, ਆਤਮਾ ਨੂੰ ਪਰਮਾਤਮਾ ਦੇ ਨਾਲ ਜੋੜਨਾ, ਉਹ ਹਰ ਕੋਈ ਨਹੀਂ ਕਰ ਸਕਦਾ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਉਹ ਕੋਈ ਸਰੀਰਕ ਚਿੰਨ੍ਹ ਨਹੀਂ ਕਿ ਅਸੀਂ ਕਿਸੇ ਨੂੰ ਵੀ ਪਹਿਨਾ ਦੇਈਏ। ਸੋ ਜਿਹਦਾ ਮਨ ਪਰਮਾਤਮਾ ਦੇ ਨਾਲ ਜੁੜ ਗਿਆ, ਜੋ ਪ੍ਰਭੂ ਚਰਨਾਂ ਦੇ ਨਾਲ ਜੁੜ ਗਿਆ, ਉਹਦੀ ਸਮਾਧੀ ਅਜਿਹੀ ਲੱਗ ਜਾਂਦੀ ਹੈ ਜੋ ਜੁਗੋ ਜੁਗ ਅਟਲ ਹੋ ਜਾਂਦੀ ਹੈ, ਉਹ ਸਮਾਧੀ ਕਦੇ ਨਹੀਂ ਟੁੱਟਦੀ। ਅਤੇ ਗੁਰੂ ਜੀ ਕਹਿੰਦੇ ਕਿ ਉਸੇ ਨੂੰ ਹੀ ਅਸੀਂ ਅਸਲ ਜੋਗੀ ਮੰਨੀਏ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਜਿਸ ਮਨੁੱਖ ਨੇ ਮਾਇਆ ਰਹਿਤ ਪਰਮਾਤਮਾ ਦਾ ਅਟਲ ਆਤਮਕ ਜੀਵਨ ਦੇਣ ਵਾਲਾ ਨਾਮ ਪ੍ਰਾਪਤ ਕਰ ਲਿਆ, ਉਹ ਪਰਮਾਤਮਾ ਨਾਲ ਡੂੰਘੀ ਜਾਣ ਪਛਾਣ ਦੇ ਆਤਮਕ ਆਨੰਦ ਆਪਣੇ ਹਿਰਦੇ ਵਿੱਚ ਸਦਾ ਮਾਣਦਾ ਹੈ। ਸ਼ਿਵ ਨਗਰੀ ਮਹਿ ਆਸਣ ਵੈਸੋ, ਕਲਪ ਤਿਆਗੀ ਬਾਦਨ, ਸਿੰਘੀ ਸ਼ਬਦ ਸਦਾ ਧੁਨ ਸੋ ਹੈ, ਅਹਿਨਸ ਪੂਰਾ ਨਾਦਨ। ਜੋ ਜੋਗੀ ਲੋਕ ਹਨ, ਉਹ ਆਪਣਾ ਘਰ ਪਰਿਵਾਰ, ਰਿਸ਼ਤੇਦਾਰ, ਸਕੇ ਸੰਬੰਧੀ, ਇਹ ਸਭ ਕੁਝ ਛੱਡ ਕੇ ਯੋਗ ਸਾਧਨਾ ਕਰਦੇ ਨੇ, ਆਸਣ ਲਗਾਉਂਦੇ ਨੇ।
ਗੁਰੂ ਜੀ ਕਹਿੰਦੇ ਮੈਂ ਵੀ ਆਸਣ ਤੇ ਬੈਠਦਾ ਹਾਂ ਪਰ ਮੈਂ ਆਪਣੇ ਘਰ ਪਰਿਵਾਰ ਨੂੰ ਨਹੀਂ ਛੱਡਦਾ। ਮੈਂ ਆਪਣੇ ਮਨ ਦੀਆਂ ਕਲਪਨਾ ਤੇ ਦੁਨੀਆ ਦੇ ਝਗੜੇ ਛੱਡਦਾ ਵਿਚਰ ਰਿਹਾ ਹਾਂ ਪਰਿਵਾਰ ਦੇ ਵਿੱਚ ਘਰ ਦੇ ਵਿੱਚ ਲੋਕਾਂ ਦੇ ਵਿੱਚ ਪਰ ਦੁਨੀਆ ਦੇ ਝਗੜੇ ਤੇ ਮਨ ਦੀਆਂ ਕਲਪਨਾ ਤਿਆਗ ਦਿੱਤੀਆਂ ਉਹਨਾਂ ਨੂੰ ਤਿਆਗ ਕੇ ਮੈਂ ਆਸਣ ਤੇ ਬੈਠਦਾ ਹਾਂ। ਹੇ ਜੋਗੀ ਜੇ ਤੁਸੀਂ ਆਸਣ ਤੇ ਬੈਠਣ ਦੇ ਲਈ ਕਿਸੇ ਖਾਸ ਥਾਂ ਤੇ ਜਾਂਦੇ ਹੋ ਉਹ ਖਾਸ ਥਾਂ ਕਿਤੇ ਜੰਗਲਾਂ ਦੇ ਵਿੱਚ ਵੀ ਹੋ ਸਕਦੀ ਹੈ ਉਹ ਕੋਈ ਡੇਰਾ ਵੀ ਹੋ ਸਕਦਾ ਹੈ। ਗੁਰੂ ਜੀ ਕਹਿੰਦੇ ਮੇਰੇ ਲਈ ਪ੍ਰਭੂ ਚਰਨ ਹੀ ਉਹ ਖਾਸ ਥਾਂ ਨੇ। ਮੈਂ ਆਪਣਾ ਆਸਣ ਪ੍ਰਭੂ ਦੇ ਚਰਨਾਂ ਵਿੱਚ ਲਗਾਉਂਦਾ ਹਾਂ। ਇਹ ਮਾਨਸਿਕ ਪ੍ਰਕਿਰਿਆ ਹੈ। ਪਰਮਾਤਮਾ ਸਰੀਰਕ ਰੂਪ ਦੇ ਵਿੱਚ ਮੌਜੂਦ ਨਹੀਂ ਹੈ। ਪਰਮਾਤਮਾ ਦੇ ਚਰਨ ਸਰੀਰਕ ਰੂਪ ਦੇ ਵਿੱਚ ਮੌਜੂਦ ਨਹੀਂ ਨੇ। ਮਾਨਸਿਕ ਹੈ, ਆਤਮਕ ਸੰਕਲਪ ਹੈ। ਅਸੀਂ ਪ੍ਰਭੂ ਦੇ ਚਰਨਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਣਾ ਹੈ, ਉੱਥੇ ਹੀ ਅਸੀਂ ਆਸਣ ਲਗਾਉਣਾ ਹੈ। ਦੂਸਰੀ ਪੰਕਤੀ ਸਿੰਘੀ ਸ਼ਬਦ ਸਦਾ ਧੁਨ ਸੋਹੈ ਅਹਿਨਸ ਪੂਰਾ ਨਾਦਨ। ਜੋਗੀ ਲੋਕ ਇੱਕ ਸਿੰਘੀ ਰੱਖਦੇ ਨੇ, ਸਾਜ਼ ਹੈ ਇੱਕ ਜੋ ਉਹ ਵਜਾਉਂਦੇ ਨੇ, ਪਰ ਗੁਰੂ ਜੀ ਕਹਿੰਦੇ ਕਿ ਮੇਰੇ ਅੰਦਰ ਗੁਰੂ ਦਾ ਸ਼ਬਦ ਗੱਜ ਰਿਹਾ ਹੈ, ਮੇਰੇ ਲਈ ਉਹੀ ਸਿੰਘੀ ਹੈ ਅਤੇ ਇਹ ਸਿੰਘੀ ਇਹ ਗੁਰੂ ਦਾ ਸ਼ਬਦ ਦਿਨ ਰਾਤ ਮੇਰੇ ਅੰਦਰ ਨਾਦ ਵਜਾ ਰਿਹਾ ਹੈ, ਇੱਕ ਬੜੀ ਹੀ ਸੋਹਣੀ ਧੁਨ ਮੇਰੇ ਅੰਦਰ ਪੈਦਾ ਕਰ ਰਿਹਾ ਹੈ। ਪਤ ਵਿਚਾਰ ਗਿਆਨ ਮਤ ਡੰਡਾ ਵਰਤਮਾਨ ਵਿਭੂਤਨ ਹਰ ਕੀਰਤ ਰਹਿਰਾਸ ਹਮਾਰੀ ਗੁਰਮੁਖ ਪੰਥ ਅਤੀਤਨ। ਇਹਨਾਂ ਪੰਕਤੀਆਂ ਦੇ ਵਿੱਚ ਯੋਗ ਦੇ ਤਿੰਨ ਚਿੰਨ, ਹੱਥ ਦੇ ਵਿੱਚ ਖੱਪਰ ਜੋ ਕਿ ਭਿੱਖਿਆ ਦੇ ਲਈ ਰੱਖਿਆ ਹੁੰਦਾ ਹੈ, ਹੱਥ ਦੇ ਵਿੱਚ ਫੜਿਆ ਹੋਇਆ ਡੰਡਾ ਅਤੇ ਪਿੰਡੇ 'ਤੇ ਮਲੀ ਹੋਈ ਵਿਭੂਤ, ਇਹਨਾਂ ਤਿੰਨਾਂ ਚਿੰਨਾਂ ਦੀ ਗੱਲ ਇਹਨਾਂ ਪੰਕਤੀਆਂ ਦੇ ਵਿੱਚ ਹੋਈ ਹੈ। ਗੁਰੂ ਜੀ ਕਹਿੰਦੇ ਕਿ ਹੇ ਜੋਗੀ ਤੂੰ ਹੱਥ ਦੇ ਵਿੱਚ ਖੱਪਰ ਫੜ ਕੇ ਭਿੱਖਿਆ ਮੰਗਦਾ ਹੈ ਲੋਕਾਂ ਦੇ ਕੋਲੋਂ, ਮੈਂ ਆਪਣੇ ਮਨ ਨੂੰ ਹੀ ਉਹ ਖੱਪਰ ਬਣਾ ਲਿਆ ਹੈ ਅਤੇ ਮੈਂ ਭਿੱਖਿਆ ਮੰਗਦਾ ਹਾਂ ਪਰਮਾਤਮਾ ਦੇ ਕੋਲੋਂ ਉਹਦੇ ਗਿਆਨ ਦੀ, ਉਹਦੇ ਗੁਣਾਂ ਦੀ, ਵਿਚਾਰ ਦੀ। ਤੂੰ ਹੱਥ ਦੇ ਵਿੱਚ ਡੰਡਾ ਰੱਖਦਾ ਹੈ, ਪਰਮਾਤਮਾ ਦੇ ਨਾਲ ਡੂੰਘੀ ਸਾਂਝ ਪਾ ਲੈਣੀ ਹੀ ਮੇਰੇ ਲਈ ਡੰਡਾ ਹੈ, ਜੋ ਕਿ ਵਿਕਾਰਾਂ ਨੂੰ ਮੇਰੇ ਮਨ ਦੇ ਨੇੜੇ ਨਹੀਂ ਢੁੱਕਣ ਦਿੰਦਾ ਅਤੇ ਪ੍ਰਭੂ ਨੂੰ ਹਰ ਥਾਂ ਮੌਜੂਦ ਵੇਖਣਾ, ਇਹੀ ਹੈ ਮੇਰੇ ਲਈ ਪਿੰਡੇ 'ਤੇ ਮਲਣ ਵਾਲੀ ਸੁਆਹ। ਅਕਾਲ ਪੁਰਖ ਦੀ ਸਿਫਤ ਸਲਾਹ ਹੀ ਮੇਰੇ ਵਾਸਤੇ ਯੋਗ ਦੀ ਮਰਿਆਦਾ ਹੈ। ਗੁਰੂ ਦੇ ਸਨਮੁਖ ਟਿਕੇ ਰਹਿਣਾ ਹੀ ਸਾਡਾ ਧਰਮ ਰਸਤਾ ਹੈ, ਜੋ ਸਾਨੂੰ ਮਾਇਆ ਤੋਂ ਵਿਰਕਤ ਰੱਖਦਾ ਹੈ। ਸਗਲੀ ਜੋਤ ਹਮਾਰੀ ਸਮਿਆਂ ਨਾਨਾ ਵਰਨ ਅਨੇਕਾਂ ਕਹੁ ਨਾਨਕ ਸੁਣ ਭਰਥਰ ਜੋਗੀ ਪਾਰ ਬ੍ਰਹਮ ਲਿਵ ਏਕਾਂ। ਸਮਿਆਂ ਉਸ ਲੱਕੜੀ ਨੂੰ ਕਿਹਾ ਜਾਂਦਾ ਹੈ ਜਿਹਦੇ ਉੱਤੇ ਕਿ ਯੋਗੀ ਲੋਕ ਆਪਣੀਆਂ ਬਾਹਾਂ ਟਿਕਾ ਕੇ ਸਮਾਧੀ ਲਗਾਉਂਦੇ ਨੇ। ਗੁਰੂ ਜੀ ਕਹਿੰਦੇ ਹੇ ਨਾਨਕ ਆਖ ਕਿ ਹੇ ਭਰਥਰੀ ਜੋਗੀ ਸੁਣ, ਸਭ ਜੀਵਾਂ ਦੇ ਵਿੱਚ ਅਨੇਕਾਂ ਰੰਗਾਂ ਰੂਪਾਂ ਦੇ ਵਿੱਚ ਪ੍ਰਭੂ ਦੀ ਜੋਤ ਨੂੰ ਵੇਖਣਾ, ਇਹ ਹੈ ਸਾਡੀ ਵੈਰਾਗਣ, ਇਹ ਹੈ ਸਾਡੀ ਸਮਿਆਂ ਜੋ ਸਾਨੂੰ ਪ੍ਰਭੂ ਚਰਨਾਂ ਦੇ ਵਿੱਚ ਜੁੜਨ ਦੇ ਲਈ ਸਹਾਰਾ ਦਿੰਦੀ ਹੈ। ਉਹ ਲੱਕੜ ਜੋਗੀਆਂ ਦੀਆਂ ਬਾਹਾਂ ਨੂੰ ਸਹਾਰਾ ਦਿੰਦੀ ਹੈ ਅਤੇ ਜਦੋਂ ਅਸੀਂ ਸਭਨਾਂ ਦੇ ਵਿੱਚ ਇੱਕ ਪਰਮਾਤਮਾ ਦੀ ਜੋਤ ਨੂੰ ਵੇਖਦੇ ਹਾਂ ਤਾਂ ਉਹ ਸੋਚ, ਉਹ ਵਿਚਾਰ ਸਾਡੇ ਮਨ ਦੇ ਲਈ ਇੱਕ ਬਹੁਤ ਵੱਡਾ ਸਹਾਰਾ ਬਣਦੀ ਹੈ, ਜੋ ਕਿ ਪ੍ਰਭੂ ਚਰਨਾਂ ਦੇ ਸਾਨੂੰ ਨੇੜੇ ਪਹੁੰਚਾਉਣ ਦੇ ਵਿੱਚ ਸਹਾਇਤਾ ਕਰਦੀ ਹੈ। ਅੱਜ ਦੀ ਬਾਣੀ ਦੇ ਪਹਿਲੇ ਸ਼ਬਦ ਦੇ ਵਿੱਚ ਅਸੀਂ ਦੋ ਪੱਖਾਂ ਦੀ ਗੱਲ ਕੀਤੀ ਸੀ, ਜਦੋਂ ਜੀਵ ਆਤਮਾ ਦੀ ਅਤੇ ਲੇਖਾ ਦੇਣ ਦੀ ਗੱਲ ਆਉਂਦੀ ਹੈ। ਇੱਕ ਪੱਖ ਤਾਂ ਇਹੀ ਹੈ ਕਿ ਮਰਨ ਉਪਰੰਤ ਸਾਡੀ ਆਤਮਾ ਨੂੰ ਧਰਮਰਾਜ ਦੇ ਕੋਲ ਜਾ ਕੇ ਲੇਖਾ ਦੇਣਾ ਪੈਂਦਾ ਹੈ, ਉਸ ਲੇਖੇ ਦੇ ਵੇਲੇ ਉਹ ਲੇਖਾ ਆਤਮਾ ਨੇ ਹੀ ਦੇਣਾ ਹੈ, ਸਾਡੇ ਜੋ ਗਿਆਨ ਇੰਦਰੀ ਨੇ ਉਹ ਉੱਥੇ ਕੁਝ ਵੀ ਨਹੀਂ ਕਰ ਸਕਦੇ। ਜੋ ਦੂਸਰਾ ਪੱਖ ਜੋ ਅਸੀਂ ਆਪਣੀ ਰੋਜ਼ਮਰ੍ਹਾ ਦੀ ਜ਼ਿੰਦਗੀ ਦੇ ਵਿੱਚ ਵਰਤ ਸਕਦੇ ਹਾਂ ਉਹ ਇਹ ਹੈ ਕਿ ਆਪਣੇ ਗਿਆਨ ਇੰਦਰੀਆਂ ਨੂੰ ਸੰਤੁਸ਼ਟ ਕਰਨ ਦੇ ਲਈ ਸੋਹਣਾ ਦੇਖਣਾ, ਸੋਹਣਾ ਸੁਣਨ ਦੀ ਤਾਂਗ, ਸੋਹਣੇ ਸਪਰਸ਼ ਦੀ ਤਾਂਗ, ਸਵਾਦਲੇ ਭੋਜਨਾਂ ਦੀ, ਰਸਾਂ ਦੀ ਤਾਂਗ, ਸੋਹਣੀਆਂ ਸੁਗੰਧੀਆਂ ਦੀ ਤਾਂਗ, ਇਹ ਸਾਰੀਆਂ ਜੋ ਚੀਜ਼ਾਂ ਹਨ ਸਾਡੇ ਗਿਆਨ ਇੰਦਰੀਆਂ ਦੀ ਲੋੜ ਹੈ। ਇਹਨਾਂ ਲੋੜਾਂ ਨੂੰ ਸੰਤੁਸ਼ਟ ਕਰਨ ਦੇ ਲਈ ਅਸੀਂ ਬਹੁਤ ਪ੍ਰਕਾਰ ਦੇ ਕਾਰਜ ਕਰਦੇ ਹਾਂ, ਕੁਝ ਚੰਗੇ ਵੀ ਹੁੰਦੇ ਨੇ, ਕੁਝ ਮੰਦੇ ਵੀ ਹੁੰਦੇ ਨੇ। ਕਈ ਵਾਰ ਮਨੁੱਖ ਇਹਨਾਂ ਨੂੰ ਸੰਤੁਸ਼ਟ ਕਰਨ ਦੇ ਲਈ, ਇਹਨਾਂ ਗਿਆਨ ਇੰਦਰੀਆਂ ਨੂੰ ਸੰਤੁਸ਼ਟ ਕਰਨ ਦੇ ਲਈ
अपनी चादर तो बाहर पैर पसार बैठता है, अजिहे काम कर बैठता है जिहड़े उन्हूं नहीं करने चाहीदे, जिन्हां दे नतीजे भविख दे विच माड़े हो सकते ने, क्योंकि अज असीं जो भी कर रहे हैं उहदा लेखा कल नूं देना, धर्मराज कोल मौत उपरंत देना कि नहीं देना इह ते किसे ने वेख्या नहीं, इह ते बस असीं मन के चलदे हाँ, पर कल नूं साडे ऐसे जीवन दे विच ही असीं लेखा देना है जदों साडे कीते हुए उन्हां कम्मां दे नतीजे साडे सामने आउणे। अपनी चादर तो बाहर पैर पसार के कीते हुए कम साडे सिर किसे ना किसे प्रकार दा करजा भी चढ़ा रहे हो सकते ने, वह करजा जद कल नूं मोड़ना है तां कल्पना साडी आत्मा ने साडे मन ने उस वक्त जिवें पंक्ति दे विच सी कि पंच सखी मिल रुदन करेहा, कि उदों फिर ये ज्ञान इंद्रिय कुछ नहीं कर सकते, सिर्फ रो ही सकते। जद मन कल्प रहा है उदों ये ज्ञान इंद्रिय काम नहीं कर सकते, किसी भी तरह के नाल साडी सहायता नहीं कर सकते। जां कोई अजिहे काम कर ले, एक उदाहरण के तौर पर जे गल करिए, अखां नूं सोहना रूप तकण दी तांग है, तो इस चक्कर दे विच इस तांग नूं पूरा करन दे लई इंसान यह भी भुल गया कि किहड़ा रूप उन्हें तकना है किहड़ा नहीं, पराए रूप वल नूं तकण नूं हो गया, तो उहदे नतीजे इसे जीवन दे विच ही कल नूं मिलणगे। गलत काम करेगा उहदा नतीजा मिलेगा, भुगतना आत्मा नूं पएगा। वह जो भुगतना है जदों साडा मन कल्प रहा हुंदा है, जदों असीं चिंता दे विच घिरे हुंदे आ, मन चिंता दे विच घिरिया होया है, कल्प रहे हैं, वह कल्पना ही लेखा है जो असीं इसे जीवन दे विच दिंदे आ। सो इह उसे ही शब्द का दूसरा पक्ष सी। सो इत्थे ही श्री गुरु ग्रंथ साहिब जी के 359वें अंक की बाणी की व्याख्या की समाप्ति करते हैं जी। अज की बाणी के विचों कुछ सीखण नूं मिलिया होए तो वीडियो नूं अगे जरूर शेयर कर दिओ, ताकि होर लोग भी गुरु की बाणी के नाल जुड़ सकन, गुरु की बाणी का इन्हां इलाही शब्दों का लाभ उठा सकन, अपने जीवन सुखाले कर सकन, हो सके तो कल्पनावां तो बच सकन, लेखा देना उन्हां दे लई सौखा हो जाए, भावें इस जीवन दे विच होवे ते भावें मौत उपरंत। इत्थे ही फतेह कबूल करो। वाहिगुरु जी का खालसा, वाहिगुरु जी की फतेह।